ਇਹ ਮਾਮਲਾ ਪਿਛਲੇ ਇਲੈਕਸ਼ਨਾਂ ਦਾ ਸ਼ੁਰੂ ਹੋਇਆ ਜੀ। ਇਲੈਕਸ਼ਨਾਂ ਵਾਲੇ ਦਿਨ ਲੜਾਈ ਹੋਈ, ਘੱਟੋ ਘੱਟ 100 ਬੰਦਾ ਨੀਟੂ ਦੇ ਮੁੰਡੇ ਨਾਲ ਸੀ ਜੀ। ਉਹਨਾਂ ਨੇ ਇਸ ਮੁੰਡੇ ਦੇ ਪਹਿਲੋਂ ਵੀ ਹਮਲਾ ਕੀਤਾ ਔਰ ਉਸ ਹਮਲੇ ਦੀ ਇਹਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ, ਇਹਦੇ ਸੱਟਾਂ ਲੱਗੀਆਂ। ਉਸ ਤੋਂ ਬਾਅਦ ਉਹਨਾਂ ਨੇ ਸਿਵਲ ਹਸਪਤਾਲ ਦੇ ਜੋ ਉਹਦਾ ਸਰ ਮੁਆਇਨਾ ਕਰਾਇਆ ਹੋਇਆ, ਮੈਡੀਕਲ ਕਰਾਇਆ ਹੋਇਆ, ਪਰ ਪੁਲਿਸ ਨੇ ਇੱਕ ਨਹੀਂ ਸੁਣੀ, ਇਹਨਾਂ ਦਾ ਪਰਚਾ ਦਰਜ ਨਹੀਂ ਕੀਤਾ। ਉਸ ਤੋਂ 7-8 ਦਿਨ ਬਾਅਦ ਇਹਨਾਂ ਦੇ ਮੁੰਡੇ ਨੇ ਉਹਨਾਂ ਦੀ ਲੜਾਈ ਹੋ ਗਈ ਆਪਸ ਦੇ ਵਿੱਚ, ਉਹਦੀ ਪੱਗ ਲਾ ਕੇ ਲੈ ਗਿਆ, ਪੱਗ ਲੈ ਗਈ ਔਰ ਇਹ 307 ਦਾ ਪਰਚਾ ਦਰਜ ਕਰਕੇ ਰਾਤੋਂ ਰਾਤ ਇਹਨਾਂ ਦੇ ਮੁੰਡਿਆਂ ਨੂੰ ਅਰੈਸਟ ਕਰ ਲਿਆ, ਇਹਨਾਂ ਦੇ ਘਰ ਤਾਲੇ ਮਰਵਾ ਤੇ ਮੁੰਡਿਆਂ ਨੂੰ ਤੰਗ ਕੀਤਾ ਗਿਆ। ਬੀਜੇਪੀ ਦੇ ਸਾਡੇ ਕੌਂਸਲਰ ਦੇ ਨਾਲ ਉਹ ਕੰਮ ਕਰਦਾ ਰਿਹਾ ਜੀ, ਸਪੋਰਟਰ ਹੈ ਜੀ ਉਹਦਾ, ਉਹਨਾਂ ਦਾ ਸਾਡਾ ਬੀਜੇਪੀ ਦੇ ਘਰ ਤਾਂ ਬੀਜੇਪੀ ਅੱਜ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਔਰ ਪੁਲਿਸ ਬਿਲਕੁਲ ਇਹਨਾਂ ਦੇ ਨਾਲ ਮਿਲੀ ਹੋਈ ਹੈ। ਜਿਹੜਾ 2 ਨੰਬਰ ਦਾ ਇੰਸਪੈਕਟਰ ਹੈ ਉਹਨੇ ਧੱਕਾ ਕੀਤਾ ਹੋਇਆ, ਉਹਦੇ ਅੰਗੇਂਸਟ ਭੈਣ ਜੀ ਨੇ ਦਰਖਾਸਤ ਦਿੱਤੀ ਹੋਈ, ਉਹਦੇ ਆਪਣੇ ਰਿਟ ਲਗਾਈ ਹੋਈ ਹਾਈਕੋਰਟ ਦੇ ਵਿੱਚ। ਚੁਣਾਵਾਂ ਦੀ ਰੰਜਿਸ਼ ਜੀ, ਚੁਣਾਵਾਂ ਦੀ ਰੰਜਿਸ਼ ਤੋਂ ਹੁਣ ਇਹ ਕੀਤਾ ਗਿਆ ਸਾਰਾ। ਕੀ ਧਾਰਾ ਲਾਈ ਗਈ? ਧਾਰਾ ਦਾ ਅਜੇ ਕੁਛ ਨਹੀਂ ਪਤਾ ਜੀ, ਪੁਲਿਸ ਨੇ ਸਾਨੂੰ ਕੁਛ ਨਹੀਂ ਦਿੱਤਾ। ਧਰਨਾ ਲਾਇਆ ਜੀ, ਕੋਈ ਕਾਰਵਾਈ ਨਹੀਂ ਕਰ ਰਿਹਾ। ਨੀਟੂ ਦੇ ਮੁੰਡੇ ਦੇ ਘਰ ਜੋ ਪਤਾ ਲੱਗ ਰਿਹਾ ਵੇ, ਜਿਹਦਾ ਇਹ ਨਾ ਲੈ ਰਹੇ ਨੇ, ਜਿਹਨਾਂ ਨੇ ਮਰਵਾਇਆ ਵੇ, ਉਹਦੇ ਘਰ ਪੁਲਿਸ ਨੇ ਉਲਟਾ ਪੁਲਿਸ ਨੇ ਉਹਨਾਂ ਦੇ ਘਰ ਪੁਲਿਸ ਲਗਾਈ ਹੋਈ ਹੈ ਉਹਨਾਂ ਦੀ ਸੇਫਟੀ ਵਾਸਤੇ। ਇਹ ਕਾਂਗਰਸ ਦੀ ਸਰਕਾਰ ਹੈ। ਹੁਣ ਤੁਹਾਡੀ ਕੀ ਮੰਗ ਹੈ? ਸਾਡੀ ਮੰਗ ਹੈ ਜੀ, ਨੀਟੂ ਨੂੰ ਅਰੈਸਟ ਕੀਤਾ ਜਾਵੇ, ਉਹਦੇ ਮੁੰਡੇ ਨੂੰ ਅਰੈਸਟ ਕੀਤਾ ਜਾਵੇ ਔਰ ਜਿਹੜੇ ਨਾਲ ਮੁੰਡੇ ਸਨ ਜਿਨ੍ਹਾਂ ਨੂੰ ਇਹਨਾਂ ਉਹਨੂੰ ਮਾਰਿਆ ਗਿਆ, ਕੁੱਟਿਆ ਗਿਆ, ਲੱਤਾਂ ਤੋੜਦੀਆਂ ਨੇ, ਮੇਰੇ ਖਿਆਲ ਸੀਰੀਅਸ ਮੈਨੂੰ ਲੱਗਦਾ ਖਤਮ ਹੋ ਚੁੱਕਾ ਵੇ, ਡਾਕਟਰ ਡਿਕਲੇਅਰ ਨਹੀਂ ਕਰਦੇ ਪਏ। ਸਰਕਾਰ ਆਪਣੇ ਨੇਤਾ ਦਾ ਜਿਹੜਾ ਹੈਗਾ ਪ੍ਰਸ਼ਾਸਨ ਦਾ ਸਾਥ ਦੇ ਰਿਹਾ? ਪੂਰਾ ਸਾਥ ਦੇ ਰਿਹਾ ਜੀ, ਪੂਰਾ ਸਾਥ ਹੈ, ਸਾਰਾ ਪੁਲਿਸ ਮਹਿਕਮਾ ਉਹਨਾਂ ਦਾ ਸਾਥ ਦੇ ਰਿਹਾ, ਕੋਈ ਕਾਰਵਾਈ। ਇਹ ਰਿੰਕਲ ਜਗਦੀਪ ਸਿੰਘ ਨਾਂ ਦਾ ਲੜਕਾ ਸੀ, 22 ਸਾਲ ਦੀ ਇਹਦੀ ਏਜ ਆ। ਇਹਦੇ ਜਿਹੜੇ FIR ਦਰਜ ਕਰਾਈ ਆ ਇਹਦੇ ਬ੍ਰਦਰ ਨੇ, ਉਹ ਕਹਿੰਦਾ ਵੀ ਜਦੋਂ ਇਹ ਕਮਰੇ 'ਚ ਇਕੱਲਾ ਸੀਗਾ ਤਾਂ 5-7 ਬੰਦੇ ਆਏ, ਉਹਨਾਂ ਨੇ ਆ ਕੇ ਇਹਦੇ 'ਤੇ ਅਟੈਕ ਕਰਤਾ ਅਤੇ ਕਾਫੀ ਬੁਰੀ ਤਰ੍ਹਾਂ ਕੁੱਟਿਆ, ਉਹਦੇ ਨਾਲ ਇਹਦੀ ਲੱਤ ਵੀ ਫ੍ਰੈਕਚਰ ਹੋਈ ਹੈ, ਹੋਰ ਵੀ ਕਈ ਜਗ੍ਹਾ 'ਤੇ ਸੱਟਾਂ ਵੱਜੀਆਂ ਨੇ। ਉਹ FIR ਦਰਜ ਕਰਤੀ 307 'ਚ ਅਸੀਂ, ਜਿਵੇਂ ਉਹਨਾਂ ਨੇ ਲਿਖਾਇਆ, ਅਤੇ ਹੁਣ ਅਸੀਂ ਰੇਡ ਵਗੈਰਾ ਕਰਾ ਰਹੇ ਹਾਂ, ਆਇਡੈਂਟੀਫਾਈ ਕਰਦੇ ਹਾਂ ਵੀ ਕਿਹੜੀ ਗੱਡੀ 'ਤੇ ਆਏ ਸੀ, ਕੌਣ ਸੀਗੇ, ਉਹ ਜਿਵੇਂ ਜਿਵੇਂ ਅੱਗੇ ਚੱਲੀ ਗਿਆ ਉਵੇਂ ਅਸੀਂ ਆਪਣੀ ਕਾਰਵਾਈ ਕਰਨੀ। ਕਿੰਨੇ ਬੰਦਿਆਂ ਦਾ ਸਰ ਇਹਨਾਂ ਕਹਿਣਾ ਕਿ ਜਿਹੜੇ ਬੰਦਿਆਂ ਦਾ ਨਾਮ ਦਿੱਤਾ ਜਾ ਰਿਹਾ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ, ਅਨਆਈਡੈਂਟੀਫਾਈ ਲੋਕਾਂ ਦੇ ਉੱਤੇ FIR ਦਰਜ ਕੀਤੀ ਗਈ ਹੈ? ਬਿਲਕੁਲ, ਜਿਵੇਂ ਉਹਨਾਂ ਨੇ ਐਕਚੁਅਲੀ ਉਹਨਾਂ ਨੇ ਪਹਿਲਾਂ FIR ਪੜ੍ਹੀ ਨਹੀਂ ਸੀ, FIR ਹੁਣ ਦਿੱਤੀ ਉਹਨਾਂ ਨੂੰ, ਜੋ ਕੁਛ ਲਿਖਾਇਆ ਉਹਨਾਂ ਨੇ ਸਾਈਨ ਕਰਕੇ ਸਾਨੂੰ ਦਿੱਤਾ, ਐਜ਼ ਇਟ ਇਜ਼ ਉਵੇਂ ਪਰਚਾ ਦੇ ਦਿੱਤਾ। ਇੱਕ ਸਨੀ ਆ, ਸਨੀ ਦਾ ਹੀ ਨਾਂ ਲਿਖਾਇਆ, ਬਾਕੀ ਉਹਦੇ ਨਾਲ ਦੇ ਐਸੋਸੀਏਟ ਲਿਖਾਏ ਨੇ। ਸਨੀ ਆਪਣੇ ਨੀਟੂ MC ਹੈ, ਉਹਨਾਂ ਦਾ ਲੜਕਾ। ਪੁਲਿਸ ਅਸੀਂ ਦੇਖੋ, ਅਸੀਂ ਆਇਡੈਂਟੀਫਾਈ ਕਰ ਲਿਆ ਵੀ ਕਿਹੜਾ ਬੰਦਾ ਇਹਦੇ 'ਚ ਇਨਵੋਲਵਡ ਹੈਗਾ, ਜਿਵੇਂ FIR ਦਰਜ ਕੀਤੀ ਆ ਉਸੇ ਤਰ੍ਹਾਂ ਅਸੀਂ ਕਾਰਵਾਈ ਕਰ ਦੇਣੀ ਹੈ। ਉਹ ਹੁਣ ਪਤਾ ਕਰ ਰਿਹਾ ਮੈਂ, ਡਾਕਟਰ ਸਾਹਿਬ ਤੋਂ ਪਤਾ ਕਰ ਰਿਹਾ। ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ ਜੀ। ਹਾਂਜੀ, ਮਾਮਲਾ ਏਦਾਂ ਨਾ, 1-24 ਤਰੀਕ ਨੂੰ ਇਲੈਕਸ਼ਨ ਵਾਲੇ ਦਿਨ ਸ਼ਾਮ ਨੂੰ ਲੜਾਈ ਹੋਈ ਸੀ। ਇਹ ਮੇਰੇ ਬੇਟੇ ਦੇ ਉਦੋਂ ਵੀ 100 ਬੰਦੇ ਨੇ ਕੁੱਟਿਆ, ਇਹਨਾਂ ਨੇ ਆ ਕੇ, ਇਹਨਾਂ ਦੇ ਨੀਟੂ ਕੌਂਸਲਰ ਦੇ ਬੇਟੇ ਨੇ ਤੇ ਨਾਲ ਸਾਥੀਆਂ ਨੇ 100 ਬੰਦੇ ਨੇ ਆ ਕੇ ਕੁੱਟਿਆ। ਸ਼ਾਰਪ ਦਾ ਮੈਡੀਕਲ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਬੜੇ ਗੇੜੇ ਲਗਾਏ, ਬੜੇ SHO ਕੋਲ ਗਏ, ਬੜੀ ਵਾਰੀ ਗਏ, ਨਾਲ ਸਾਡੇ ਸੀਨੀਅਰ ਸਰ ਸਭ ਗਏ, ਕੌਂਸਲਰ ਸਭ ਗਏ, ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਇੱਕ ਦੁਬਾਰਾ 7 ਤਰੀਕ ਲੜਾਈ ਹੋਈ, 7 ਮਾਰਚ ਨੂੰ, ਜਿਹਦੇ ਵਿੱਚ ਝੂਠੀ 307 ਲਗਾਈ ਗਈ, ਜਦਕਿ ਪੂਰੇ ਸਾਡੇ ਕੋਲ ਪ੍ਰੂਫ ਨੇ, ਕੋਈ 307 ਨਹੀਂ ਸੀ ਬੰਦੀ, ਝੂਠੀ 307 ਲਗਾਈ ਗਈ। ਫਿਰ ਉਹ ਬਾਅਦ ਵਿੱਚ ਤੋੜੀ ਗਈ ਉਸਨੂੰ। ਉਸਦੇ ਬਾਅਦ ਅੱਜ ਮੇਰੇ ਬੇਟੇ ਦੇ ਘਰ ਆ ਕੇ ਉਸ ਤੇ ਹਮਲਾ ਕੀਤਾ ਗਿਆ, 7-8 ਬੰਦਿਆਂ ਨੇ। ਅੱਜ ਉਹ ਮੌਤ ਦੇ ਮੂੰਹ ਨਾਲ ਖੇਲ ਰਿਹਾ ਔਰ ਉਹਨਾਂ ਤੇ ਕੋਈ ਕਾਰਵਾਈ ਹਜੇ ਤੱਕ ਨਹੀਂ ਹੋ ਰਹੀ। ਔਰ ਇਸ ਤੋਂ ਇਲਾਵਾ ਤੁਸੀਂ ਇਹ ਦੇਖੋ, ਇੱਕ ਬੱਚੇ ਦਾ ਨਾਮ ਵਿੱਚ ਪਾਇਆ ਗਿਆ ਜਿਹੜਾ ਕਿ ਬੱਚਾ ਹੈ ਹੀ ਨਹੀਂ ਸੀਗਾ। ਇੱਕ ਸਾਡੇ ਤੇ 307 ਝੂਠੀ ਲਾਈ ਗਈ, ਕਾਹਦੇ ਲਈ ਲਾਈ ਗਈ 307 ਝੂਠੀ, ਦੱਸੋ? ਜਦ ਬੱਚੇ ਦੇ ਕੋਲ ਕੋਈ ਹਥਿਆਰ ਨਹੀਂ ਹੱਥੋਂ ਪਾਈ ਹੋਈ, ਜਦ 307 ਲੱਗੀ ਸਾਡੇ ਘਰ, ਇੱਕ ਸੈਕਿੰਡ ਜੀ, 307 ਲੱਗੀ ਸਾਡੇ ਘਰ, ਸਾਡੇ ਘਰ ਪੁਲਿਸ ਫਟਾਫਟ ਆਈ। ਅੱਜ ਅਮਰਪੁਰੇ ਘਰ ਦੇ ਵਿੱਚ ਜਿੱਥੇ ਮੈਂ ਰਹਿ ਰਹੀ ਹਾਂ, ਉੱਥੇ 7-8 ਬੰਦੇ ਆਏ, ਨਾਲ ਨੀਟੂ ਕੌਂਸਲਰ ਦਾ ਬੇਟਾ ਆਇਆ ਬੰਦੇ ਦੇ। ਦੇਖੋ ਜੀ, ਨੀਟੂ ਦੇ ਨਾਲ ਉਹਦੇ ਕੋਈ ਸਾਥੀ ਸੀਗੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ, ਔਰ ਮੈਂ ਇਸ ਟਾਈਮ ਤੇ ਨਾਲ ਦੀ ਗਲੀ 2 ਮਿੰਟ ਵਾਸਤੇ ਗਈ ਹਾਂ। ਮੈਂ ਬੈਕ ਸਾਈਡ ਦੇਖੀ, ਸਭ ਨੂੰ ਜਾਂਦੇ ਆ, ਪਰ ਮੈਂ ਫੇਸ ਨਹੀਂ ਦੇਖਿਆ। ਨੀਟੂ ਕੌਂਸਲਰ ਦੇ ਮੁੰਡੇ ਨੂੰ ਮੈਂ ਚੰਗੀ ਤਰ੍ਹਾਂ ਪਹਿਚਾਣਦੀ ਹਾਂ, ਉਹਨੇ ਮੂੰਹ ਤੇ ਕੁਛ ਨਹੀਂ ਸੀ ਬੰਨਿਆ, ਉਹਦੀ ਪੱਗ ਬੰਨੀ ਸੀ, ਉਸ ਨੂੰ ਮੈਂ ਦੇਖਿਆ। ਬਾਕੀ ਸਾਰੇ ਮੇਰਾ ਬੇਟਾ ਸੀਗਾ ਜਦ ਉਹਨੂੰ ਹੋਸ਼ ਆਏਗੀ। ਘਰ ਦੇ ਵਿੱਚ ਪੁਲਿਸ ਤਾਂ ਇਹੀ ਕਰ ਰਹੀ ਹੈ ਕਿ ਅਸੀਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਅੱਗੇ ਵੀ ਇਹੀ ਕੁਛ ਹੋਇਆ।
ਹੁਣ ਵੀ ਉਹੀ ਕੁਛ ਹੋ ਰਿਹਾ। ਅਸੀਂ ਤੁਹਾਡੇ ਕੋਲ ਇਨਸਾਫ਼ ਦੀ ਮੰਗ, ਪੰਜਾਬ ਸਰਕਾਰ ਕਾਂਗਰਸ ਸਰਕਾਰ ਹੈ, ਅਸੀਂ ਨਹੀਂ ਜਾਂਦੇ, ਸਾਰਿਆਂ ਨੂੰ ਇੱਕ ਬਰਾਬਰ ਸਮਝੋ। ਜੇ ਨਹੀਂ ਕਿ ਸਰਕਾਰ ਉਹਨਾਂ ਦੀ ਪੱਖ ਲਈ ਜਾਵੇ, ਇਨਸਾਫ਼ ਵੀ ਹੋਣਾ ਚਾਹੀਦਾ। ਜੋ ਨਜਾਇਜ਼ ਜਿਸ ਨਾਲ ਹੋ ਰਿਹਾ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ। ਇਹ ਥੋੜੀ ਗੱਲ ਹੈ ਕਿ ਤੁਹਾਡੀ ਸਰਕਾਰ ਹੈ, ਤੁਹਾਡੇ ਕੋਲ ਪੈਸੇ, ਪਰਮਾਤਮਾ ਵੀ ਕੋਈ ਚੀਜ਼ ਹੈ, ਘਰ ਆ ਕੇ ਮਾਰਨਾ ਕਿੱਥੋਂ ਦੀ ਦੱਸੋ, ਅਕਲਮੰਦੀ ਹੈ। ਘਰ ਆ ਕੇ ਨਹੀਂ ਮਾਰਨਾ ਚਾਹੀਦਾ, ਤੁਸੀਂ ਬਾਹਰ ਜੋ ਮਰਜ਼ੀ ਕਰ ਦੇ। ਲੱਗੋ ਲੱਗੋ ਲੱਗੋ।